सत्संग जी वाहेगुरु जी का खालसा वाहेगुरु जी की फतेह। दर्शन ददारे कर रहे हैं गुरद्वारा पीर बाला साहब पावन पवित्र स्थान सतगुरु धन धन गुरु नानक देव महाराज जिथे बाबा पैर धरे पूजा आसन थापन सोआ फतेहपुर कोठी गुरद्वारा पीर बाला साहब पातशाही पहली पीर बाला साहब का गेट सामने बनया होया। आओ संगत जी आप अगे चल के दर्शन करते हैं बाद दियां विचारां उत्थे जाके सांझियां करांगे। या वेखो पहाड़ी दे चोटी ते शिखर ते सुशोभित है संगत जी जे आप भी इस पावन पवित्र स्थान दे दर्शन करना चाहते हो जिला हुशियारपुर मालपुर तो जेजो रोड ते 10-12 किलोमीटर दी विच ते स्थित है। आप आके हाजरियां भर के लाहा लै सकते हो जी। अपने पैरों नूं इत्थे धो के अगे चलते हैं गुरुद्वारा साहब के दर्शन दुदारे करते हैं। पौड़ियां बनिया हुई ने उपर चलते हैं। वाहिगुरु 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 वाह फतेह। सत्संग जीओ पीर बाला साहब पावन पवित्र स्थान के असं इतिहास बारे चानना पाइए। गुरद्वारा पीर बाला साहब पातशाही पहली एक बार श्री गुरु नानक देव जी चौथी उदासी करदे आ इस पवित्र स्थान उत्ते पहुँचे। इत्थे गुरख नाथ जी अते सिद्ध मंडली बैठी हुई सी। राजा भरत जी सिद्धां दी पाणी दी सेवा करदा सी। गुरख नाथ जी ने राजा भरत नूं पाणी लियाउण दी आदेश दित्ता। भरत जी डोल लै के पाणी लैण चला गया जिस विच 64 मण पाणी पैंदा सी। जदों भरत जी पाणी लैण के वापस आ रहा सी तां पूर्व वलों एक कुरंग दी आवाज़ आई कि राजा भरत जी राणी कमलापत जूनागढ़ राजे की बेटी तेरे नाल पहला 2 वार व्याही हुई है तीजी वार तुहाडा संजोग हो रहा है। जेकर कल तक 4 पैरों के अंदर 9900 कोह का पेंडा तय करके उत्थे ना पहुँचा तां तू नरकगामी हो जावेगा। यह सुन के राजा भरत जी चिंतित हो गया। उसने आके सिद्धां कोल अरदास की उसनू 9900 को दूर जां 4 पैरों के अंदर विआह दे कारज वास्ते पहुँचाया जाए नहीं तो उसनू नरकां प्राप्त होणगे। ये असंभव कार्य सुन के सब सिद्धां ने जवाब दिता। फिर राजे भरतनी ने रोंदियां करलाउंदियां गुरु नानक अगे अरदास की गुरु जी राजे भरतनी ने कहा सी तैनू नरकगामी नहीं होण देंगे। गुरु जी राजे भरतनी नाल लैके चल पए। गुरु नानक देव जी हिरण उत्ते सवार होए ते राजा भरती डंडे उत्ते ते भाई मरदाना रबाब उत्ते सवार होके 2.5 पैरों के अंदर जूनागढ़ राजे की नगरी विखे पहुँच गए। गुरु जी इशनान करके चले गए ते भरत जी नूं बाग विच जाण दा आदेश दित्ता। कमलापति राज राणी ने अपने महल विचों राजे भरत जी नूं बाग विच टहलदा होया वेख्या अते उसनूं फड़ के लियाउण दा हुक्म दित्ता। भरत जी राणी कमलापत कोल जा के कहण लगी ते मैं तां योगी हाँ। भरत जी दे पैरां विच कदम वेख के राजा भरत नूं राणी कमलापत ने कहा तूं तां राजा गंदर बसेन दा पुत्तर राजा भरत जी है जिस नाल उसका पहला 2 वार विआह होया है ते फिर तीसरी वार संजोग है। जूनागढ़ के राजे नूं गुरु नानक देव जी दस्सिया कि वह राजे भरत जी का विआह उसकी पुत्री नाल करवाउण लई आए हैं। जूनागढ़ के राजे ने श्री गुरु नानक देव के चरणों में शीस नवाया ते खुशी खुशी अपनी पुत्री दीआं लावां करवा दित्तीआं। गुरु नानक देव जी इस पवित्र स्थान गुरद्वारा पीर बाला साहिब के भरत जी नूं विआह के वापस लैके आए सन। ये स्थान पहाड़ी की शिखर की चोटी ते सुभायमान है सुशोभित है। आओ सत्संग जी आप दर्शन ददारे करते हाँ गुरद्वारा पीर बाला साहब दीवान हाल धन धन गुरु ग्रंथ साहिब महाराज सुभायमान है। आओ अंदर चलते हाँ दरबार हाल के दर्शन ददारे करते हाँ जिथे धन गुरु नानक देव महाराज जी ने अपने चरण पाए इस धरती को पवित्र किया। ये पावन पाक ते पवित्र धरती ते अज दुनिया के कोने कोने चो संगतां आ के हाजरी भरदियां ने लाहा लैंदियां ने। जिस जन ऊपर तेरी कृपा
आ तुसी देख सकते हो गुरद्वारा साहब की बिल्डिंग है दरबार खालसा। इधर बाहर का दृश्य तुसी देखो बिल्कुल पहाड़ी के शिखर ते बड़ा सुंदर बड़ा ही रमणीक नाम जपन वाला सिमरन करन वाला बड़ा एकांत इहनूं कहिंदे रमणीक थां एकांत थां जिथे असी गुरु गुरु कर सकते हैं बाणी पढ़ सकते हैं अकादम च बैठ के सिमरन कर सकते हैं। वाहिगुरु वाहिगुरु जिथे सुरत दा टिकाल जिहनूं कहिंदे ना ओह रौले रप्पे तों उपर उठ के इत्थे वादियां दे विच आ के गुरु गुरु करके बड़ा सुंदर महाराज जी दा कुदरत दा आनंद जिहड़ा है उसी माण नाल नाल माण सकदे हैं। बड़ा सुंदर दृश्य है बाहर दा भी नाम जपण वालियां रूहां इत्थे आ के नाम जपदियां ने बाणी पढ़दियां ने सिमरन करदियां ने। संगत जी आओ दर्शन करो नाल नाम जपो वाहिगुरु वाहिगुरु वाहिगुरु। वो अपनी आवाज़ ही जदों सरवणा दे विच धुनवें ध्यान धुन ही अपने कन्नां नूं सुनेगी कोई रौला नहीं गुरु एकांत शांत। बड़ा सुंदर स्थान है गुरद्वारा पीर बाला धन गुरु नानक देव महाराज चरण छोपरा पावन पवित्र स्थान। आओ तुसीं दर्शन कर रहे हो इस रमणीक थां दे ते एकांत है पहाड़ी इलाका है बहुत सुंदर स्थान है दर्शन करके लाहा लै सकदे हो। वाहिगुरु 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 वाहिगुरु। देखो अपने प्रक्रिया खास कर जो आप सतनाम वाहिगुरु कहने ना सतनाम वाहिगुरु इतने नहीं जाता है वह भी ठीक है जिन्हें जिन्हें शब्द की कमाई हूँ जो आप नाभी हरकत में आनी चाहिए है वाहिगुरु वाह इत्थे ईड़ा पिंगला और सुखमणा पौने बंद रहाऊंगो चंद सूरद समकर आखो ब्रह्म जोत मिल जाऊंगे। गुरु महाराज भगत नामदेव जी अपन विधि दसते हैं कहते ईड़ा और पिंगला इत्थे ईड़ा पिंगला और सुखमणा की गंढ एक इत्थे हूँ जो इत्थे चोट मारांगे ना तो वाहिगुरु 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 वो ईड़ा पिंगला जिहड़ियां नाड़ियां आ वो हरकत में आनगियां कुंडली भी इतने कह दिता जिन कुंडली जागरण भी कहते हूँ वो सुंगड़िया पे शराख जोड़े बंद है क्योंकि आप कभी अभ्यास नहीं किया है जो अभ्यास शब्द की चोट पई तो वो खोल दया ने शरीख शा बाल नंबरीक बाल नंबरीक वो खोलते हैं उसके पिछले फिर मार कहते झिल मिल कार दसंता तय अनहद शब्द बजंता झिल मिल प्रकाश दा प्रकाश नाले सू प्रकाश ਅਤੇ ਨਾਲ ਇਹਨਾਂ ਆਨੰਦ ਸ਼ਬਦਾਂ ਦੀ ਬਾਤ ਉਹ ਮਾਲਕ ਦੀ ਮੁੱਖ ਦੀ ਬਾਤ ਉਹ ਸਾਡੀ ਵੀ ਬਾਤ ਕਿ ਮਰਗ ਤੇਰਾ ਮੁੱਖ ਸੁਹਾਵਾ ਜੀ ਉਹ ਸਹਿਜ ਧੁੰਨ ਬਾਣੀ ਉਹ ਸਹਿਜ ਧੁੰਨ ਜਾਂ ਕਿ ਬੜੀ ਮਿੱਠੀ ਜਿੱਦਾਂ ਬਾਂਸਰੀ ਦੀ ਆਵਾਜ਼ ਘੜਿਆਲ ਦੀ ਆਵਾਜ਼ ਸੰਖ ਦੀ ਆਵਾਜ਼ ਨਰਸਿੰਘੇ ਦੀ ਆਵਾਜ਼ ਤਬਲੇ ਦੀ ਆਵਾਜ਼ ਇਸ ਤਰ੍ਹਾਂ ਦੀਆਂ ਆਵਾਜ਼ਾਂ ਜਿਹੜੀਆਂ ਲਿਖਣ ਪੜ੍ਹਨ ਵਿੱਚ ਨਹੀਂ ਆਉਂਦੀਆਂ ਤਾਕਤ ਕਲਮ ਨਾਲ ਵਾਹਿਗੁਰੂ ਸ਼ਬਦ ਤਾਂ ਲਿਖਣ ਪੜ੍ਹਨ 'ਚ ਆਉਂਦਾ ਨਾ ਇੱਕ ਨਾਮ ਤਾਂ ਜੀਭ ਦੁਆਰਾ ਜਪੇ ਜਾਂਦੇ ਇੱਕ ਜੀਭ ਦੁਆਰਾ ਵੀ ਜਪਣ 'ਚ ਆਉਂਦਾ ਉਹਨੂੰ ਕਹਿੰਦਾ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾਹਵੇ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਵੇ ਜੇ ਕੋ ਮਨ ਜਾਣੇ ਮਨ ਕੋਲ ਹੁਣ ਉਹ ਦਸਵੇਂ ਦੁਆਰ 'ਚ ਲਗਾਤਾਰ ਵੱਜ ਰਿਹਾ ਕਿ ਅਸੀਂ ਦਸਵੇਂ ਦੁਆਰ 'ਚ ਸੁੱਕਤੀ ਗਈ ਨਹੀਂ ਸਾਡੀ ਨੌ ਦੁਆਰ ਇਹੀ ਰਸ ਨਹੀਂ ਸਾਡੇ ਕੋਲ ਸਾਹਮਣੇ ਹੁੰਦੇ ਅੱਖਾਂ ਦਾ ਦੇਖਣ ਦਾ ਰਸ ਨਹੀਂ ਜਾ ਰਿਹਾ ਕੰਨਾਂ ਦਾ ਨਿੰਦਿਆ ਜੁਗਨੀ ਦਾ ਮੁੱਖ ਦੇ ਖਾਣ ਦਾ ਨਾਸ ਕਰੇ ਸੰਬੰਧੀਆਂ ਦਾ ਇੰਦਰੀਆਂ ਦਾ ਰਸ ਹੋਰ ਕੋਈ ਸਿਸਟਮ ਨਹੀਂ ਗੁਰੂ ਦੀ ਕਿਰਪਾ ਬੇਨਤੀ ਕਰਨੀ ਉਹਨੂੰ ਅੱਗੇ ਦੂਜਾ ਆਪਾਂ ਅਭਿਆਸ ਕਰ ਸਾਸ ਗਰਾਸ ਕਿਉਂਕਿ ਜਿਹੜਾ ਆਪਾਂ ਸਾਰੇ ਸਤਿਕਾਰਯੋਗ ਨੇ ਸਤਨਾਮ ਪਰ ਸਤਨਾਮ ਵਾਹਿਗੁਰੂ ਲਾਤੀ ਦੀ ਚੋਟ ਨਹੀਂ ਕਰਦਾ ਕਿਉਂਕਿ ਇੱਥੋਂ ਸਾਡਾ ਸੰਪਰਕ ਟੁੱਟਿਆ ਮਾਤਾ ਦੇ ਘਰ 'ਚੋਂ ਨਿਕਲਦੇ ਨਾਲ ਜੁਆ ਕੱਟਿਆ ਜਾਂਦਾ ਲਿਪ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਬਰਤ ਆਇਆ ਹੁਣ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਨਾ ਕੋਈ ਦਾਸ ਉਹਨਾਂ ਦੀ ਚਰਨ ਛੋ ਚਲੋ ਉਹਨਾਂ ਕੋਲ ਰਹਿ ਕੇ ਜੇ ਉਹਨਾਂ ਨੇ ਅਭਿਆਸ ਉਹ ਕਹਿੰਦੇ ਦੇਖੋ ਜਿੱਥੋਂ ਲਿਪ ਟੁੱਟੀ ਆਪਾਂ ਨੂੰ ਮੂਲ ਦੁਆਰੇ ਆਪਣੇ ਜਾਣਾ ਪੈਣਾ ਸੁੱਤ ਲੈ ਕੇ ਫਿਰ ਉਹ ਜਿਹੜਾ ਬਾਬਾ ਕਬੀਰ ਜੀ ਦਾ ਸ਼ਬਦ ਆ ਮੂਲ ਦੁਆਰੇ ਬੰਦਿਆ ਬੰਦ ਰਬ ਗਹਿ ਉੱਪਰ ਆਖਿਆ ਚੰਦ ਪੱਛਮ ਦੁਆਰੇ ਸੂਰ ਤਪੇ ਬੇੜ ਡੰਡ ਸੀ ਸਿਰ ਉੱਪਰ ਵਸੇ
तय सिर उपर खिड़की और खिड़की उपर दसवां द्वार कहो कबीरता का अंतर अंबर दबा दरबार साहब का जिन्ना हरिमंदर साहब का नक्शा सा अंदर का पंजा ये नहीं कर बारहों लग उन्होंने समझना उस नक्शे देखो जो सरोवर है वो भाव सागर है जो किसी भी दरवाजे प्रवेश करते हैं आप अंदर पौड़ियाँ जाने इतों भी अंदर आप गुफा अंदर बढ़ा सहज गुफा अंदर जिते महाराज ने आसन लाया सहज गुफा अपने आसन बन दिया आसन उस सवार उन्हें समाधि आसन ला रहे प्रकाश रू सा माता पिता है वाहेगुरु जी का प्रकाश रू है अनुभव प्रकाश अनुभव की चक्कर चेहन हर वर जा कृपात नहन जय रूपरा करे टेको कह न सकत गए अचल मूर्त अनुभव प्रकाश अनुभव एक लाइट है बहुत सारिया इतने लाइटा निकाल रही है जोड़ा साड़ियाँ अखा वो प्रकाश झलना इदा का प्रकाश हूँ जो इतने चोट मारते हैं वो फिर अपना जो कहो कबीर मोहे ब्याह है जड़िया अंदर दावा तो हुई हुई नहीं बारहवीं लावा आप कर लई आप कहने शायद शब्द ने बारहवीं लावा कर लई कम हो गया पर बाबा कबीर जी ने शब्द सुरती तो लाम हाले रही है सारिया चौथे पातशाह ने जी शब्द सुरती लावा ने बाबा कबीर जी इधर चमेट डंड राही गए जो शब्द उचार जदों कहो कबीर जो आप रागी शब्द की चोट मारते मारे शब्द का ब्याह बरागी हो गया महाराज हम दर्शन दे जाने नीर बह बिन गुर देखे प्रीत मह मैं नीर बह बह चले जो मन बराग चा गया तो हम अठे पैर बराग चल रहे हम ज्यादा दर्शन जाना जा मार दे दो ही गल्ला कर ज्यादा खत्म कर दे जीवन एक पास तू कह रहे हैं कि मिलना बाणी सारी कह रही है जे मिले ना तो आप अधूरा मिलाप हो नहीं तो वाहेगुरु मिलाप नहीं तो जीवन अधूरा आ जे नहीं मिलाप करते जीवन अधूरा आ तो जा अपने मिलाप बख बख्श भी जो बराग इन्ना छिड़ जाता है तो चोट मारते मार इतों भी शब्द चलता कहो कबीर मोहे ब्याह वो जो अनह शब्द होएगा वो इन्नी जिदा दरबार साहब जो महाराज स्वरूप लगे नरसिंह बाजा वो आवाज जी उस आवाज ने सानू नरसिंह वाली आवाज ने सानू इतने पिछे मेड नाड पूरे अपने खड़ चक्कर जोड़े हिलन गए पूरा पता लगेगा शब्द ब्याहन आता जोड़े छे खड़ चक्कर आ वो गोलाकार है वो पूरे उन्होंने शब्द अपना पता लगेगा सा अंदर साढ़े चल रहा शब्द कहो कबीर मोहे ब्याह चले इन सिर का ना देता कहो कबीर मोहे ब्याह चले पुरख एक भगवान इतने उपर आ जाऊंगे ये दमाला से ही मानते हैं मैं केसगढ़ का ना केसगढ़ दसम पातशाह ने ता ही रखे जिते अमृत छकया इतने साढ़े जोड़े केस है ये अंदर गाढ़िया अंतर कूटा अमृत भरे आ शब्द गाढ़ बार पीता खूब हो उ अमृत जोड़ा पातशाह दसवें पातशाह बार तैयार कर रहे हैं वो संकेत दे रहे हैं कि यो अमृत थोड़े अंदर है जोड़ा तुम रोज़ पीना वो तो पार्टी वाला तो आप एक दिन पीता जो खा पंजा प्यार ने छकया एक रोज़ थोड़े तो मन के उठा मन में असं मन की प्रशादा अं रोज़ छकते हैं शरीर की खुराक असं रोज़ लें पर मन की खुराक असं क्यों नहीं लेंगे फिर मन कहना तकड़ा आप कहने मन टेक जाए मन कि टिकूगा मैं ये दसो चार युग हो गए सानू खुराक का पता ही नहीं गुरु साहब दस है अमृत रस वो खुराक है मारा कहते चिम चिम बरसे अमृतधारा मन पीवे सुन शब्द बेचारा जो शब्द में सुनेगा साढ़े दसम द्वार के आ जोड़े बरीक बरीक नाड़ियाँ है बहुत बरीक बालन बरीक साड़ी दाड़ा राही आ रसना जी लेवे आ मिठी होनी शुरू हो जो नाम जपांगे इतों भी आएगा नाभी तो भी आ गया शब्द जोड़ा इतों भी अंतर कूटा अमृत भरिया शब्द काढ़ पीए इतों भी रसना दे आएगा क्योंकि सतनाम वाहेगुरु थले नहीं जा रहा जो आप इदा करें वाहगुरु वाह गुरु वाह गुरु खूह के बच्चे आप बाल्टी छड़ते पर खूह से हम मारना पैदा ही घैली भी हूँ शब्द जोड़ा इतने जो चोट करूगा कमल का पुल पुट्ठा सीधा होगा तो वो अमृत घुट्टा पर तो सारी रात सारा दिन पी जाओ तो मुकना ही वो भी इन्नी लिव लग जाती बाहर सानू न किसी नशे की किसी दूजे की कोई लोड़ नहीं वनू कहें नाम तुम्हें नाम के नाम जपया वाहेगुरु ये रस आने लग गया अखा भी तो सरूर नाम का चेहरे तो थोड़े मूल तो पता लगेगा कि बाकी सिखा नाम गुरु सिखा ने जपया है जी तो वो एन पूरी खमारी थोड़े नेत्र एन सुरख एन नाम ना रत्ते जाएंगे तो जिदा जिदा अमृत आएगी साड़ी दर्शना बाशनामा बिल्कुल साढ़े लागे महाराज बुझ महाराज कृपा करो सानू दसो महाराज ये नेत्रो मेरे हर तुमे जोर धरी नेत्रा ही भजदा है नेत्रा च जोर टका मन तू जो सरूप है अपना जो सरूप है भी माता पिता का जोर
ਜਦੋਂ ਹੁਣ ਕੀਰਤਨ ਕਹਿੰਦੇ ਬੰਦ ਕਰਦੇ ਆ ਨਾਮ ਜਪਣ ਦਾ, ਖੁੱਲ੍ਹੇ ਨਹੀਂ ਰੱਖਣ, ਜਦੋਂ ਖੁੱਲ੍ਹੇ ਆ ਗਏ ਕੌਣ ਆ ਗਿਆ ਕੌਣ ਚੱਲਿਆ ਗਿਆ, ਪਰਲੋਕ 'ਚ ਧਿਆਨ ਆ ਸਾਡਾ, ਅਸੀਂ ਖੋਜਦੇ ਹਾਂ ਜੋ ਬ੍ਰਹਿਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੇ। ਬ੍ਰਹਿਮੰਡ ਦਾ ਨਕਸ਼ਾ ਸਰੀਰ ਹੈ, ਅਸੀਂ ਆਪਣੇ ਅੰਦਰ ਖੋਜਦੇ ਚੱਲੇ ਪਰਮਾਤਮਾ ਨੂੰ ਮਿਲਣ ਲਈ, ਫਿਰ ਆਪਾਂ ਨੂੰ ਇਹ ਦਰ ਬੰਦ ਕਰਨੇ ਪੈਣੇ, ਮੂੰਹ ਦਲੀਏ ਦਰਵਾਜ਼ੇ ਅੰਤਰ ਗੁਰ ਆਰਾਧਨਾ ਜਿਹ ਬਾਜਾ ਪਕੁਰਨਾ, ਨੇਤਰੀ ਸਤਿਗੁਰ ਵੇਖਣ ਅੰਦਰ ਵੇਖਣਾ, ਉਹ ਨੇਤਰੀ ਸਤਿਗੁਰ ਵੇਖਣਾ, ਸਰਵਣੀ ਸੁਣਨਾ ਗੁਰ ਨਾਲ, ਸਤਿਗੁਰ ਸੇਤੀ ਰੱਤਿਆ ਅਤੇ ਦਰ ਗਹਿ ਪਾਈਏ। ਮਾਰਗ ਸੌਖਾ ਤਰੀਕਾ ਵੀ ਦੱਸ ਕੇ ਜਦੋਂ ਆਪਾਂ ਬੈਠ ਕੇ ਚੌਂਕੜਾ ਲਾ ਕੇ ਨਾਲੇ ਸੁਣਿਆ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਤੁਹਾਨੂੰ ਧਿਆਨ ਫਲਾ। ਬਿਲਕੁਲ ਮਨ ਬਸ ਬਿਲਕੁਲ ਜੇ ਜਾਂਦਾ ਇਹਨੂੰ ਕੁੱਟਣਾ ਪੈਣਾ। ਇੱਕ ਬੱਚਾ ਪਿਆਰ ਨਾ ਮੰਨਦਾ, ਦੂਜੇ ਨੂੰ ਡਾਂਟ ਕੇ ਤੁਹਾਨੂੰ ਕਹਿੰਦੇ ਕੂਟ ਨਾ ਸੋਏ ਚੋ ਮਨ ਕੋ ਕੂਟ, ਮਨ ਕੂਟੇ ਤੋਂ ਜੰਮਦੇ ਛੂਟ। ਇਹ ਥੋੜ੍ਹਾ ਤੇਜ਼ ਕਰ ਲਓ, ਵਾਹਿਗੁਰੂ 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 ਵਾਹਿਗੁਰੂ। ਜੇ ਨਹੀਂ ਟਿਕਦਾ ਕਹਿੰਦੇ ਹੋਰ ਕੁੱਟੋ, ਮਾਰਗ ਨੇ ਮੈਂ ਆਪ ਹੀ ਜੀਂਦਾ ਕਰ ਲਓ। ਮਨ ਮਾਰੇ ਧਾਤ ਮਰ ਜਾਏ, ਬਿਨ ਮਾਰੂ ਮੂਏ ਕੈਸੇ, ਇਹਨੂੰ ਮਾਰਨਾ ਸੀ, ਕਿਸੇ ਨੂੰ ਨਹੀਂ ਮਾਰਨਾ, ਸਾਡੀ ਕਿਸੇ ਨਾਲ ਲੜਾਈ ਨਹੀਂ, ਸਾਡੇ ਅੰਦਰ ਆਪਣੇ ਆਪ ਨਾਲ ਜੋਤ, ਇਹਨੂੰ ਕੁੱਟੋ ਇਹਨੂੰ ਕੁੱਟੋ, ਇਹ ਨਹੀਂ ਡਿੱਗਦਾ, ਇਹ ਨਹੀਂ ਮੰਨਦਾ, ਇਹਨੇ ਚੱਕਰ ਪਾਇਆ ਸਾਰੇ ਸੰਸਾਰ ਦੇ, ਇਹ ਹੋਰ ਕੁੱਟੋ ਜੀ। ਵਾਹਿਗੁਰੂ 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 ਵਾਹਿ, ਬੈਕਰੀ ਬਣ ਬੈਕਰੀ। ਜਦੋਂ ਹੌਲੀ ਹੌਲੀ ਡਿੱਗਣ ਲੱਗ ਪਿਆ, ਮਦਮਾ ਜਾ ਧੀਰੇ ਸਲੋਕ ਆ, ਮਦਮਾ ਤੋਂ ਬਸੰਤੀ ਬਾਣੀ, ਬਸੰਤੀ ਤੋਂ ਕਿ ਪਰਾ ਬਾਣੀ, ਉਹ ਅਸੀਂ ਨਹੀਂ ਬੋਲਦੇ, ਪਾਰ ਬ੍ਰਹਮ ਦੇ ਮੁੱਖ ਦੀ ਅਕਾਲ ਪੁਰਖ ਵਾਹਿਗੁਰੂ ਜੀ ਪਰਮੇਸ਼ਵਰ ਸੱਚੇ ਪਾਤਸ਼ਾਹ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਸਮਾਏ ਆ, ਉਹਦੇ ਮੁੱਖ ਦੀ ਬਾਣੀ, ਉਹ ਪਰਾ ਬਾਣੀ। ਹੁਣ ਦੇਖੋ ਅਸੀਂ ਅਭਿਆਸ ਵੀ ਕਰ ਰਹੇ ਹਾਂ, ਉਹ ਵੀ ਸੌਂ ਰਹੇ, ਅੱਠੇ ਪੈਰ ਸੁਣੇਗੀ ਬੰਦ ਨਹੀਂ ਹੋਈ, ਸਾਡਾ ਸਿਸਟਮ ਥੋੜ੍ਹਾ ਜਿਹਾ ਚੱਲ ਪਵੇ ਨਾਮੀ ਦੇ, ਜਦੋਂ ਆਪਾਂ ਸਿਸਟਮ ਸਾਰਿਆਂ ਦੇ ਅੰਦਰੋਂ ਵਿਛੜ ਕੇ ਗੁਰੂ ਸਿੰਘ ਸਿਰ ਕੋਲ, ਸਾਰਿਆਂ ਦੇ ਸਿਸਟਮ ਚੱਲ ਰਿਹਾ, ਤਾਂ ਹੀ ਗੁਰੂ ਸਾਹਿਬ ਕੋਲ ਸਾਰੇ ਕੱਚੇ ਆਉਂਦੇ, ਤਾਂ ਹੀ ਸਰਕਾਰਾਂ ਡਰਦੀਆਂ ਕਿ ਉਹ ਤਾਂ ਸਾਰੇ ਸਾਡੇ ਵੀ ਬੰਦੇ 'ਚ ਹੰਡਾ ਪੈ, ਕਿਤੇ ਰਾਜ ਉਹ ਰਾਜ ਭਗਤ ਥੋੜ੍ਹਾ ਕਰਨਾ, ਉਹ ਤਾਂ ਸਮਝਾ ਸੀ ਚੋਂ ਕੱਢਣਾ ਜੀ, ਆਪਾਂ ਨੂੰ ਆਪਣੇ ਘਰ ਲਿਜਾਣਾ ਸੱਚਖੰਡ ਵਾਸਤੇ, ਜੀਦੇ ਜੀ ਸੱਚਖੰਡ ਲਿਜਾਣ ਵਾਸਤੇ, ਹੈ ਨਾ। ਜਦੋਂ ਅਭਿਆਸ ਕਰਾਂਗੇ ਤਾਂ ਬਿਲਕੁਲ ਅਮਰ ਵਧੀਆ ਹੋਊਗਾ, ਰਸਨਾ ਦੇ ਉਹੀ ਟੇਸਟ ਜਿਹੜਾ ਤੁਸੀਂ ਅੰਮ੍ਰਿਤ ਪੀਤਾ, ਬਿਨਾਂ ਮਿੱਠਾ ਕਰਦੇ ਮਿੱਠਾ ਵੀ, ਅਤੇ ਨਾਲ ਸ਼ਬਦਾਂ ਦੀ ਆਵਾਜ਼ ਵੀ, ਕਨੇਰੇ ਸ਼ਬਦ ਅਨਹ ਸ਼ਬਦ ਗੁਰਬਾਣੀ ਗੁਰਦੀ ਹੈ, ਉਹ ਸ਼ਬਦ ਵੀ ਆਪਾਂ ਇਕੱਲਾ ਇਕੱਲਾ ਬਾਂਸਰੀ ਦੀ ਬਾਜ ਕੜਿਆ ਦੀ, ਜਿਹਨੂੰ ਕਹਿੰਦੇ ਕਰ ਤਾਲ ਬਖਾ ਖਾਬਜ ਨੈਮ ਨੂੰ ਮਾਥੇ ਬਜੇ ਰਬਾਬਾ, ਕੰਨੋ ਮੰਦ ਬਾਂਸਰੀ ਬਾਜੇ ਜੀਬਾ ਤੋਂ ਨਾ ਗਾਜਾ, ਨਿਰਤ ਕਰੀ ਕਰ ਮਤਮਾ ਨਾਚੀ ਐਸੇ ਠਾਣੇ ਘੁੰਗਰ ਸਾਜਾ, ਮੇਰੇ ਰਾਮ ਕੋ ਨਿਰਤ ਕਰ ਮਨ ਨੱਚੇਗਾ। ਸ਼ਬਦ ਦੇ ਅੱਗੇ ਮਨ ਦੇ ਨੱਚਣ ਦੀ ਗੱਲ ਕੀਤੀ, ਸਰੀਰ ਦੇ ਨੱਚਣ ਦੀ ਗੱਲ, ਇਹ ਵੀ ਨੱਚਦਾ ਖੁਸ਼ੀ ਨੂੰ ਚਾਹ ਹੀ ਇੰਨਾ ਚੜ੍ਹ ਜਾਂਦਾ, ਸ਼ਬਦ ਜਦੋਂ ਇਹਦੇ ਉੱਤੇ ਪ੍ਰਗਟ ਹੁੰਦੇ ਰਿਹਾ ਨਹੀਂ ਜਾਂਦਾ, ਇਹ ਨੱਚਦਾ ਗੁਰੂ ਦੇ ਸ਼ਬਦ ਅੱਗੇ, ਉਹ ਅੰਦਰਲੇ ਸ਼ਬਦ ਬੜਾ ਪਿਆਰ ਪੈ ਜਾਏਗਾ, ਅੱਖਾਂ ਖੋਲ੍ਹਣ ਨੂੰ ਤੁਹਾਡਾ ਦਿਲ ਨਹੀਂ ਕਰੇਗਾ, ਚੌਂਕੜਾ ਖੋਲ੍ਹਣ ਨੂੰ ਤੁਹਾਡਾ ਦਿਲ ਨਹੀਂ ਕਰੇਗਾ, ਸੁਣੀ ਜਾਈਏ ਅੰਤਰਲਾ ਨਾ ਦਿਲ ਜੀ, ਕਿ ਮਾਰਾ ਨਾਲ ਗੱਲਬਾਤ ਵੀ ਸ਼ੁਰੂ ਹੋ ਗਈ, ਜਦ ਤੁਸੀਂ ਬਰਾਗੀ ਹੋ ਗਏ, ਹੈ ਨਹੀਂ, ਅਤੇ ਮਾਰਾ ਰਿਵਾਜ ਹੈਗਾ। ਭਗਤ ਨਾਮਦੇਵ ਜੀ ਨੇ ਉਹ ਸ਼ਬਦ ਲਿਖਿਆ, ਉਹ ਕਹਿੰਦੇ ਕੁੰਨਰੇ ਮੈਂ ਜੀ ਨਾਮਾ ਮੌਂਦੀ ਕਾਰਨਾ ਜਮ ਨਿਵਾਰਨਾ, ਉਹ ਮਹਾਰਾਜ ਕਹਿੰਦਾ ਬਖਸ਼ ਲਓ ਇਹਨਾਂ ਤੋਂ ਆਪ ਜਾਓ, ਤਾਂ ਲੋਕ ਜਿਹੜੇ ਪੰਜ ਕਾਮ ਹੋਰ ਲੋਕ ਗਾ ਰਹੇ ਸਾਡੇ ਬਸ, ਉਹਨਾਂ ਨੇ ਆਵਾਜ਼ ਦਿੱਤੀ ਤੂੰ ਕੁੰਨਰੇ ਤੂੰ ਕੌਣ ਹੈ, ਕਹਿੰਦੇ ਮੈਂ ਜੀ ਨਾਮਾ ਮੌਂਦੀ ਕਾਰਨਾ ਜਮ ਨਿਵਾਰਨਾ, ਇਹਨਾਂ ਤੋਂ ਬਚਾ ਲਓ ਸਾਡੀ ਚੁਰਾਸੀ ਕੱਢ ਲਓ। ਮਹਾਰਾਜ ਆਵਾਜ਼ ਨਹੀਂ, ਸਾਡਾ ਨਾਂ ਲਿਆ ਗਰੀ ਆਵਾਜ਼ ਦੇ ਸਕਦੇ, ਅਨਹਰ ਸ਼ਬਦਾਂ ਦੀ ਆਵਾਜ਼, ਉਹਦੀ ਮਰਜ਼ੀ ਆ ਅਤੇ ਸਾਨੂੰ ਕਿਸ ਰੂਪ ਦੇ ਵਿੱਚ ਬੁਲਾਉਂਦਾ, ਕੋਈ ਦੂਰ ਨਹੀਂ ਹੈਗਾ, ਇੱਥੇ ਮਾਤਾ ਪਿਤਾ ਬੈਠਾ ਇਹਨੂੰ ਬੁਲਾਉਣਾ, ਬਸ ਪ੍ਰੇਮ ਨਾਲ, ਜਿੱਦਾਂ ਮਾਤਾ ਇੱਕ ਬੱਚਾ ਮਾਂ ਨੂੰ ਕਹਿੰਦਾ ਮਾਂ, ਮਨ ਕਸ਼ਿਸ਼ ਹੋ ਗਈ, ਕਿੱਦਾਂ ਹੋ ਗਈ, ਅਤੇ ਸੰਸਾਰ ਦੀ ਕੋਈ ਭੁੱਖ ਵਾਸ਼ਨਾ ਕੋਈ ਨਹੀਂ, ਬਸ ਸਿਰਫ ਮੈਂ ਤੈਨੂੰ ਮਿਲਣਾ, ਗੁਰਬਾਣੀ ਸਾਰੀ ਕਹਿ ਰਹੀ ਹੈ, ਦਸਮ ਗ੍ਰੰਥ ਦੀ ਬਾਣੀ ਕਹਿ ਰਹੀ ਹੈ, ਸਾਰੀ ਬਾਣੀ ਕਰੇਗਾ, ਅਸੀਂ ਪਰਮਾਤਮਾ ਤੋਂ ਵਿਛੜੇ ਹਾਂ, ਕਿੱਦ ਵਿੱਤ ਵਿਛੜੇ, ਕਿੱਦ ਵਿੱਤ ਮਿਲੀਏ, ਬਿੱਦ ਕੌਣ ਪ੍ਰਗਟਾਏ ਜੀਓ, ਮਾਨੋ ਵਿਛੜੇ ਗੁਰਮੁਖ ਮਿਲੀਏ, ਗੁਰਮੁਖ ਹੀ ਬਿੱਦ ਪ੍ਰਗਟਾਏ ਜੀਓ, ਕਿ ਸਾਡਾ ਕਿੱਦਾਂ ਵਿਛੋੜਾ ਪਏ, ਕਿੱਦਾਂ ਮਿਲਾਪ ਹੋ, ਸਾਰੀ ਬਾਣੀ ਕੀ ਕਹਿ ਰਹੀ ਹੈ, ਬਰਾਗ ਸਾਡੇ ਕੋਲ ਸਾਹਮਣੇ ਹੋਏਗਾ, ਅਤੇ ਬਰਾਗ ਜਿਹੜਾ ਜਦੋਂ ਬਰਾਗ ਬਰਾਗੀ ਹੋਵੇ ਅਤੇ ਮਾਇਆ ਨੇ ਸਾਡਾ ਮਾਇਆ ਸਾਡੇ
ਅੱਗੇ ਪਿੱਛੇ ਘੁੰਮ ਮਾਇਆ ਸਾਡਾ ਕੋਈ ਵਿਗਾੜੇ ਨਹੀਂ ਸਕਦੇ ਤੁਹਾਨੂੰ ਪਤਾ ਇਹਨੂੰ ਮਾਤਾ ਪਿਤਾ ਦੇ ਆਧਾਰ ਪਰ ਪਤਾ ਬਰਾਕ ਲਾਂਗੇ ਦੁਨੀਆ ਵੀ ਤਾਂ ਬਰਾਕ ਹੋਣਾ ਹੀ ਨਹੀਂ ਦਿਨ ਰਾਤ ਨੰਦ ਵੀ ਦਿਨ ਰਾਤ ਇਹੀ ਉੱਥੇ ਅਸੀਂ ਦੇਖ ਕੇ ਜਾਣ ਕੇ ਉਹ ਤਾਂ ਤਰਸ ਕੀਤਾ ਕਹਿ ਲਓ ਮਹਾਰਾਜ ਨੇ ਇੱਥੇ ਫਿਰ ਉੱਥੇ ਸਿਪਮ ਪਿਆ ਸਵੇਰ ਦੇ 3 ਵਜੇ ਤੋਂ ਲੈ ਕੇ 3 ਵਜੇ ਰਾਤ ਦੇ 10-11 ਵਜੇ ਕਲਾਸਾਂ ਲਗਾਤਾਰ ਅਭਿਆਸ ਪੂਰਨ ਖੇਡ ਕੇ ਬਾਣਾ ਪਾਏ ਆ ਅਤੇ ਅੰਦਰੋਂ ਵੀ ਤਰੰਗ ਹੋ ਜਾਵੇ ਪਤਾ ਲੱਗੇਗਾ ਸਿੰਘ ਅਰਤੀ ਹਾਂਜੀ ਚਾਹੀ ਤਾਂ ਉਹੀ ਤਾਂ ਚੀਜ਼ ਆ ਰੀਅਲ ਤਾਂ ਉਹੀ ਚੀਜ਼ ਆ ਰੱਤੀ ਰੱਤੀ ਰੰਗ ਜਾਈਏ ਸਾਨੂੰ ਕਿਸੇ ਭੁੱਖ ਬਸ ਸਿਮਰ ਨਹੀਂ ਸਾਡਾ ਇੰਨਾ ਚੱਲੇ ਬੰਦ ਵੀ ਇੰਨੇ ਹਾਂਜੀ ਮੌਤ ਹੈ ਹਾਂਜੀ ਵੱਢ ਲਓ ਸਿਰ ਲੈ ਲਓ ਸਿਰ ਬਈ ਇਹ ਨਾ ਹੋਵੇ ਕਿ ਕੱਲ੍ਹ ਹੀ ਦੂਜਾ ਸਵਾਲ ਹੀ ਨਾ ਕਿ ਵੀ ਕਿਉਂ ਬਣਨਾ ਕੱਲ੍ਹ ਹੀ ਬਣਾ ਹਾਂਜੀ ਲੈਣਾ ਹੀ ਸਿਰ ਲਓ ਜੀ ਪੇਸ਼ ਆ ਸਿਰ ਸਾਰੀ ਰਹਿ ਕੇ ਕਰਨਾ ਜਿਸ ਮਾਮੀ 'ਤੇ ਜਾ ਕੇ ਡੇਰੇ ਮਨ ਲਾ ਤਾ ਆਪਣੇ ਪਿਤਾ ਕੋਲ ਜਾਵਾਂਗੇ ਉੱਥੇ ਜਾਵਾਂ ਇੱਥੇ ਵੀ ਕਰਨਾ ਇੱਥੇ 100 ਝਮੇਲੇ ਆ ਕਾਮ ਨਹੀਂ ਛੱਡਦਾ ਕਰੋ ਨਹੀਂ ਛੱਡਦਾ ਲੋਹ ਨਹੀਂ ਛੱਡਦਾ ਉਹ ਉੱਥੇ ਜਾ ਕੇ ਭਗਤੀ ਤਾਂ ਵਧੀਆ ਕਰਾਂਗੇ ਕਿਉਂਕਿ ਉੱਥੇ ਚੀਜ਼ਾਂ ਹਾਂਜੀ ਬੇਗਮਪੁਰਾ ਸ਼ਹਿਰ ਤੋਂ ਨਾਮ ਦੂ ਬੰਦੋ ਨਹੀਂ ਤਾਂ ਠਾਮ ਉੱਥੇ ਬੇਗਮਪੁਰਾ ਕੋਈ ਕੰਮ ਨਹੀਂ ਕੋਈ ਚਿੰਤਾ ਨਹੀਂ ਕੋਈ ਲੈਣ ਨਹੀਂ ਦੇ ਨਹੀਂ ਇੱਥੇ ਸਭ ਜਬਲ ਤਾਂ ਇੱਥੇ ਹੀ ਹੈ ਕਿਉਂਕਿ ਮਾਇਆ ਨੇ ਜਬ ਪਾਉਣੀ ਹੈ ਇਹਨਾਂ ਨੇ ਸਾਨੂੰ ਨਿਕਲ ਨਹੀਂ ਦੇਣਾ ਤਾਂ ਖੇਡ ਚੱਲਦਾ ਇੱਕ ਪਾਸੇ 5 ਜਾਣੀ ਕਾਂ ਵਾਲੇ ਮਾਇਆ ਇੱਕ ਪਾਸੇ ਅਸੀਂ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਸਾਡੇ ਉੱਪਰ ਗੁਰੂ ਆ ਜਦ ਮੇਰੇ ਵੱਲ ਹੈ ਅਸੀਂ ਗੁਰੂ ਦੀ ਓਟ ਲੈ ਕੇ ਜਿਹੜਾ ਆਸਾ ਲੈ ਕੇ ਚੱਲਾਂਗੇ ਇਸ ਸਾਡਾ ਕੁਛ ਵਿਗਾੜੇ ਨਹੀਂ ਸਕਦੇ ਜਦੋਂ ਅਸੀਂ ਆਪ ਮੁਹਾਰੇ ਚੱਲਦੇ ਹਾਂ ਫਿਰ ਤਾਂ ਕਾਮ ਹੀ ਸੈਟਲ ਹੁੰਦਾ ਸਾਨੂੰ ਕ੍ਰਾਮ ਤੋਂ ਵੀ ਕ੍ਰੋਧ ਸੈਟਲ ਹੁੰਦਾ ਸਾਨੂੰ ਮਾੜ ਵੀ ਕਿਸੇ ਬਚਨ ਉੱਦਾਂ ਦਾ ਕਰਮ ਜਿਹਾ ਕੀਤਾ ਨਹੀਂ ਅਸੀਂ ਵੀ ਕੱਲ੍ਹ ਕੇ ਕਿੱਦਾਂ ਕਿਹਾ ਕਿੱਦਾਂ ਬਸ ਉੱਥੇ ਸਿੰਘੋ ਨੂੰ ਵਿਗੜ ਗਿਆ ਬਾਣੀ ਵੀ ਜਪੀ ਉਹ ਖਤਮ ਹੋ ਗਈ ਉਹ ਕ੍ਰੋਧ ਲੈ ਗਿਆ ਸਭ ਕੁਛ ਲੁੱਟ ਕੇ ਸਾਡਾ ਸਿਮਰਨ ਵੀ ਅਭਿਆਸ ਵੀ ਸਭ ਕੁਛ ਲੋਭ ਆ ਗਿਆ ਤਾਂ ਉਹ ਆ ਗਿਆ ਤਾਂ ਮਹਾਰਾਜ ਅਨੰਦਪੁਰੀ ਛੱਡ ਦਿੱਤੀ 2,200 ਏਕੜ ਘੁਮਾ ਆਪ ਮਹਾਰਾਜ ਜੀ ਨੇ ਲਈ ਹਾਂਜੀ ਰਾਜੇ ਕਹਿਲੂਰ ਤੋਂ ਅਤੇ ਘਰ ਬਾਰ ਛੱਡਣਾ ਕਿੰਨਾ ਔਖਾ ਪਰ ਇੱਕ ਰੱਬ ਸੀਗਾ ਉਹਨੂੰ ਕੋਈ ਕੱਢ ਸਕਦਾ ਉਹ ਤਾਂ ਰੱਬ ਸੀਗੇ ਆਪ ਪਰ ਮਨ ਕਹਿੰਦੇ ਲੜਾਈ ਹਟਣੀ ਚਾਹੀਦੀ ਹੈ ਛੱਡ ਕੋਈ ਅਨੰਦਪੁਰੀ ਛੱਡ ਦਿਓ ਜਿਹੜਾ ਇੱਥੇ ਰਹਿਣਾ ਇੱਥੇ ਸੱਚ ਖੰਡ ਦੇ ਦੱਸ ਤੁਸੀਂ ਸ਼ਬਦ ਵਾਰਾਂ ਨੂੰ ਰੋਕਣਾ ਸ਼ਬਦ ਦੇ ਖੰਡੇ ਵਾਰ ਇਹਨੂੰ ਕਹਿੰਦਾ ਕਹਿੰਦੇ ਗਗਨ ਦਮਾਮਾ ਬਾਜੀਓ ਪਰਿਓ ਨਿਸ਼ਾਨੇ ਗਾਓ ਖੀਤ ਦਮਾਂਡੇ ਸੂਰਮਾ ਆਪ ਜੂਜੋ ਨੇ ਕੋ ਡਾਓ ਸੂਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਕੇ ਹੇਤ ਪੁਰਜਾ ਕੱਟ ਮਰੇ ਕਬੂ ਨਾ ਛੱਡੇ ਹੁਣ ਬਾਬਾ ਕਬੀਰ ਜੀ ਤਾਂ ਜੁੱਦੇ ਨਹੀਂ ਕਿਤੇ ਕੀਤਾ ਆਮ ਅਸੀਂ ਢਾਡੀ ਪ੍ਰਚਾਰਕਾਂ ਦੇ ਪਾਸੋਂ ਇਹ ਸ਼ਬਦ ਸੁਣਦੇ ਹਾਂ ਪਰ ਇਹ ਸ਼ਬਦ ਬਾਬਾ ਕਬੀਰ ਜੀ ਦਾ ਹੈ ਉਹ ਯੁਦਾਹਾ ਜਿਹੜਾ ਆਪਾਂ ਕਰਦੇ ਹਾਂ ਵਾਹਿਗੁਰੂ ਵਾਹਿਗੁਰੂ ਉਹ ਵਿਚਾਰ ਦੇਣਗੇ ਅਸੀਂ ਉਹਨਾਂ ਰੋਕਣਾ ਰੋਕਦੇ ਰੋਕਦੇ ਅਸੀਂ ਦਰ 'ਤੇ ਜਾਣਾ ਇਹਨੂੰ ਪੜ੍ਹਦੇ ਸੋ ਦਰ ਕਿਹਾ ਸੋ ਕਰ ਕਿਹਾ ਜਿੱਤ ਬੈ ਸਰਬ ਸੰਭਾਲੇ ਬਾਜੀ ਤੇਰੇ ਨਾਂ ਦਾ ਨੇਕ ਅਸੰਖਾ ਉਹ ਜਦੋਂ ਉਹ ਦਰ ਆ ਗਿਆ ਲੜਦੇ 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 ਲੈ ਯੁੱਧ ਅਸੀਂ ਯੁੱਧ ਕਰਦੇ ਕਰਦੇ ਆਪਣੇ ਦਰ 'ਤੇ ਪਹੁੰਚਣਾ ਕਿਉਂ ਦਰ ਦੇ ਅੱਗੇ ਇਹ ਖੜ੍ਹੇ ਆ ਇਹ ਪਹੁੰਚਣ ਨਹੀਂ ਦਿੰਦੇ 5 ਪਹਿਰੂ ਆ ਦਰ 'ਤੇ ਰਹਿਤੇ ਤਿਨਕਾ ਨਹੀਂ ਪਤਿਆਰਾ ਚੇਤ ਸੁਚੇਤ ਚਿੱਤ ਹੋ ਰਹੋ ਤੋ ਲੈ ਪ੍ਰਗਾਸ ਹੋ ਜਾ ਰਹਾ ਕਹਿੰਦੇ ਇਹਨਾਂ ਤੋਂ ਸੁਚੇਤ ਹੋ ਕੇ ਦਰ ਦੇ ਅੱਗੇ ਨਿੱਜ ਮਹਿਲ ਦੇ ਦਸਮ ਬਾਰ ਦੇ ਦਰ ਦੇ ਅੱਗੇ ਖੜ੍ਹੇ ਆ ਇਹਨਾਂ ਨੂੰ ਤੁਹਾਨੂੰ ਪਰਮੇਸ਼ਨ ਹੋ ਦੇਣਾ ਵਿਚਾਰ ਕੋਈ ਨਾ ਕੋਈ ਵਿਚਾਰ ਲਿਆ ਕੇ ਵਾਪਸ ਮੋੜ ਦੇਣਾ ਤੁਸੀਂ ਫਿਰ ਇੱਥੇ ਯੁੱਧ ਕਰੋ ਮਹਾਰਾਜ ਕਹਿੰਦੇ ਲੜੋ ਇਹਨਾਂ ਨਾਲ ਕਿ ਮੈਂ ਜਾਣਾ ਆਪਣੇ ਮਾਤਾ ਪਿਤਾ ਨੂੰ ਮੈਂ ਜਾਂ ਇਹ ਹੈ ਨਹੀਂ ਜਾਂ ਆਪ ਸ਼ਹੀਦ ਹੋ ਜਾਓ ਇੱਥੇ ਗਿਆ ਸ਼ਹੀਦੀ ਦੇਣ ਨੂੰ ਇੱਥੇ ਤੁਸੀਂ ਸ਼ਹੀਦੀ ਦੇਣੀ ਆ ਜਾਂ ਆਪ ਹੈ ਨਹੀਂ ਜਾਂ ਇਹ ਹੈ ਨਹੀਂ ਇੱਥੇ ਕਹਿੰਦੇ ਮਾਰੋ ਮੈਂ ਕਿਹਾ ਸ਼ਬਦ ਮਰੋ ਫਿਰ ਜੀਵੋ ਸਾਦਗੀ ਤਾਂ ਫਿਰ ਮਰਨਾ ਹੋਊ ਸ਼ਬਦ ਦੁਆਰਾ ਮਰ ਜਾਓ ਮਰ ਕਹਿੰਦੇ ਜਿੰਨਾ ਮੈਂ ਆਪੇ ਕਰ ਲਊਂ ਯੁੱਧ ਕਰ ਇਹਨਾਂ ਹੁਣ ਯੁੱਧ ਕਿੰਨਾ ਚਿਰ ਕਰੀਏ ਕਹਿੰਦੇ ਘੱਟੋ ਘੱਟ ਵੀ 1 ਪੈਰ 3 ਘੰਟਿਆਂ ਦਾ ਮੰਜੂ ਲੱਗਦਾ ਬਣਦਾ ਹੈ ਨਾ 1 ਪੈਰ ਯੁੱਧ ਕਰ ਅਤੇ ਜਦੋਂ 1 ਪੈਰ ਯੁੱਧ ਚੱਲੇਗਾ ਅਕਾਲ ਪੁਰਖ ਇਸ ਯੁੱਧ ਨੂੰ ਵਾਹਿਗੁਰੂ ਜੀ ਦੇਖਦੇ ਨੇ ਇਸ ਯੁੱਧ ਨੂੰ ਅਤੇ ਮੇਰਾ ਬੱਚਾ ਇਹਨਾਂ ਨਾਲ ਲੜ ਰਿਹਾ ਵਾਹਿਗੁਰੂ ਵਾਹਿਗੁਰੂ 3 ਘੰਟੇ ਜਦੋਂ ਚੌਂਕੜਾ ਲਾ ਕੇ ਆਪਾਂ ਯੁੱਧ ਕੀਤਾ ਦੇਖੋ ਮਹਾਰਾਜ ਨੇ ਸ਼ਬਦਾਂ ਨੀਜਾ ਗੱਡਾਂ ਅੱਗੇ ਗੁਰਸ਼ਬਦੀ ਨੀਜਾ ਗੱਡਿਆ 5 ਦੁੱਧ ਬਖੰਡਿਓ ਗੁਰਸ਼ਬਦੀ ਨੀਜਾ ਗੱਡਿਓ ਜਦੋਂ ਗੁਰੂ ਨੇ ਸ਼ਬਦਾਂ ਨੀਜਾ ਨਾ ਸ਼ਬਦਾਂ ਨੀਜਾ ਗੱਡ ਦਿੱਤਾ 5 ਦੂਤ ਬਖੰਡੇ ਜਾਣੇ ਨੇ ਇਹਨਾਂ ਨੂੰ ਯੁੱਧ ਕਰਨਾ ਆਪਾਂ ਇਹ ਨਹੀਂ ਆਪਾਂ ਕਿਸਾਨ ਦਾ ਕਿਸੇ ਨਾਲ ਲੜਾਈ ਕਿਸੇ ਨਾਲ ਨਹੀਂ ਸਾਡੀ ਆਪਣੇ ਅੰਦਰ ਨਾਲ ਹੀ ਲੜਾਈ ਹੈ ਮਨ ਜੀਤੇ ਲੱਗਦੀ ਇਹਨਾਂ ਨਾਲ ਹੀ ਲੱਗ ਸਕਦਾ ਯੁੱਧ ਇਹ ਸਾਡੀ ਬਿਰਤੀ ਲੱਗਣ ਨਹੀਂ ਦਿੰਦੇ ਅਸੀਂ ਸ਼ਬਦ ਦੁਆਰਾ ਸ਼ਬਦ ਅਭਿਆਸ ਕਰਕੇ ਸਤਿਗੁਰੂ ਸ਼ੋਤੀ ਆਪਣੀ ਲਾਉਣੀ ਇਹੀ ਤਾਂ ਯੁੱਧ ਇਹੀ ਪੜਦਾ ਆ ਕਿ ਸਚਿਆਰਾ ਹੋਈ ਕਿ ਖੂੜੇ ਟੁੱਟੇ ਪਾ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਸਤਸੰਗ ਜੀ ਆਓ ਗੁਰਦੁਆਰਾ ਪੀਰ ਬਾਲਾ ਸਾਹਿਬ ਦੇ ਲੰਗਰ ਸਾਲ ਦੇ ਦਰਸ਼ਨ ਕਰੋ ਜਿੱਥੇ ਸੰਗਤਾਂ ਪੰਗਤ ਵਿੱਚ ਬੈਠ ਕਰਕੇ ਲੰਗਰ ਛਕਦੀਆਂ ਨੇ ਬਹੁਤ ਸੁੰਦਰ
ਅਤੇ ਵੱਡਾ ਲੰਗਰ ਸਥਾਨ ਹੈ ਜਿੱਥੇ ਗੁਰੂ ਦੇ ਸਿੰਘ ਸੇਵਾ ਕਰਦੇ ਨੇ। ਗੁਰੂ ਸਾਹਿਬਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਭੈਣਾਂ ਲੰਗਰ ਤਿਆਰ ਕਰ ਰਹੀਆਂ ਨੇ, ਨਾਲ ਸ਼ਬਦ ਅਭਿਆਸ ਕਰ ਰਹੀਆਂ ਨੇ, ਨਾਲ ਨਾਲ ਲੰਗਰ ਤਿਆਰ ਕਰ ਰਹੀਆਂ ਨੇ। ਤੁਸੀਂ ਸ਼ਬਦ ਵਾਰਾ ਨੂੰ ਰੋਕਣਾ, ਸ਼ਬਦ ਦੇ ਖੰਡੇ ਵਾਰ ਇਹਨੂੰ ਕਹਿੰਦਾ ਕਹਿੰਦੇ ਗਗਨ ਦਮਾਮਾ ਬਾਜੀਓ ਪਰਿਓ ਨਿਸ਼ਾਨੇ ਗਾਓ ਖੀਤ ਜੋ ਮੰਨਦੇ ਸੂਰਮਾ ਆਪ ਜੂ ਜੋ ਨਿਕਲ ਦਾਓ ਸੂਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਕੇ ਹੀ ਤਾਂ ਪੁਰਜਾ ਕੱਟ ਮਰੇ ਕਬੂ ਨਾ ਛੱਡੇ। ਹੁਣ ਬਾਬਾ ਕਬੀਰ ਜੀ ਤਾਂ ਜੁੱਧੇ ਨਹੀਂ ਕਿਤੇ ਕੀਤਾ, ਆਮ ਅਸੀਂ ਢਾਡੀ ਪ੍ਰਚਾਰਕਾਂ ਦੇ ਪਾਸੋਂ ਇਹ ਸ਼ਬਦ ਸੁਣਦੇ ਹਾਂ, ਪਰ ਇਹ ਸ਼ਬਦ ਬਾਬਾ ਕਬੀਰ ਜੀ ਦਾ ਹੈ। ਉਹ ਜੁਦਾਹਾ ਜਿਹੜਾ ਆਪਾਂ ਕਰਦੇ ਹਾਂ ਵਾਹਿਗੁਰੂ ਵਾਹਿਗੁਰੂ, ਉਹ ਵਿਚਾਰ ਦੇਣਗੇ, ਅਸੀਂ ਉਹਨਾਂ ਰੋਕਣਾ, ਰੋਕਦੇ ਰੋਕਦੇ ਅਸੀਂ ਦਰ 'ਤੇ ਜਾਣਾ। ਜਿਹਨੂੰ ਪੜ੍ਹਦੇ ਸੋ ਦਰ ਕਿਹਾ ਸੋ ਕਰ ਕਿਹਾ ਜਿੱਤ ਬੈ ਸਭ ਸਮਾਲੇ ਬਾਜੀ ਤੇਰੇ ਨਾਂ ਦਾ ਨੇਕ ਅਸੰਖਾਂ, ਉਹ ਜਦੋਂ ਉਹ ਦਰ ਆ ਗਿਆ ਲੜਦੇ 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 ਲੜੇ ਯੁੱਧ, ਅਸੀਂ ਯੁੱਧ ਕਰਦੇ ਕਰਦੇ ਆਪਣੇ ਦਰ 'ਤੇ ਪਹੁੰਚਣਾ, ਕਿਉਂ ਦਰ ਦੇ ਅੱਗੇ ਇਹ ਖੜ੍ਹੇ ਆ, ਇਹ ਪਹੁੰਚਣ ਨਹੀਂ ਦਿੰਦੇ। ਪਾਂਚ ਪਹਿਰੂ ਆ ਦਰ ਪੇ ਰਹਿਤੇ, ਤਿਨਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿੱਤ ਹੋ ਰਹੋ ਤੋ ਲੈ ਪ੍ਰਗਾਸ ਹੋ ਜਾ ਰਹਾ। ਕਹਿੰਦੇ ਇਹਨਾਂ ਤੋਂ ਸੁਚੇਤ ਹੋ ਕੇ ਦਰ ਦੇ ਅੱਗੇ ਨਿੱਜ ਮਹਿਲ ਦੇ ਦਸਮ ਬਾਰ ਦੇ ਦਰ ਦੇ ਅੱਗੇ ਖੜ੍ਹੇ ਆ, ਇਹਨਾਂ ਨੂੰ ਤੁਹਾਨੂੰ ਪ੍ਰਵੇਸ਼ ਨਹੀਂ ਹੋ ਦੇਣਾ, ਵਿਚਾਰ ਕੋਈ ਨਾ ਕੋਈ ਵਿਚਾਰ ਲਿਆ ਕੇ ਵਾਪਸ ਮੋੜ ਦੇਣਾ। ਤੁਸੀਂ ਫਿਰ ਇੱਥੇ ਯੁੱਧ ਕਰੋ, ਮਹਾਰਾਜ ਕਹਿੰਦੇ ਲੜੋ ਇਹਨਾਂ ਨਾਲ, ਕਿ ਮੈਂ ਜਾਣਾ ਆਪਣੇ ਮਾਤਾ ਪਿਤਾ ਨੂੰ, ਜਾਂ ਇਹ ਹੈ ਨਹੀਂ ਜਾਂ ਆਪ ਸ਼ਹੀਦ ਹੋ ਜਾਓ। ਇੱਥੇ ਗਿਆ ਸ਼ਹੀਦੀ ਦੇਣ ਨੂੰ, ਇੱਥੇ ਤੁਸੀਂ ਸ਼ਹੀਦੀ ਦੇਣੀ ਆ, ਜਾਂ ਆਪ ਹੈ ਨਹੀਂ ਜਾਂ ਇਹ ਹੈ ਨਹੀਂ, ਇੱਥੇ ਕਹਿੰਦੇ ਮਾਰੋ। ਮੈਂ ਕਿਹਾ ਸ਼ਬਦ ਮਰੋ, ਫਿਰ ਜੀਵੋ ਸਦਗੀ, ਤਾਂ ਫਿਰ ਮਰਨਾ ਹੋਊ, ਸ਼ਬਦ ਦੁਆਰਾ ਮਰ ਜਾਓ। ਮਰ ਕਹਿੰਦੇ ਜਿੰਨਾ ਮੈਂ ਆਪੇ ਕਰ ਲਉ, ਯੁੱਧ ਕਰ ਰਹਿਣਾ। ਹੁਣ ਯੁੱਧ ਕਿੰਨਾ ਚਿਰ ਕਰੀਏ? ਕਹਿੰਦੇ ਘੱਟੋ ਘੱਟ ਵੀ ਇੱਕ ਪੈਰ 3 ਘੰਟਿਆਂ ਦਾ ਮੈਨੂੰ ਲੱਗਦਾ ਬਣਦਾ, ਹੈ ਨਾ, ਇੱਕ ਪੈਰ ਯੁੱਧ ਕਰ। ਅਤੇ ਜਦੋਂ ਇੱਕ ਪੈਰ ਯੁੱਧ ਚੱਲੇਗਾ, ਅਕਾਲ ਪੁਰਖ ਇਸ ਯੁੱਧ ਨੂੰ ਵੇਖ, ਵਾਹਿਗੁਰੂ ਜੀ ਦੇਖਦੇ ਨੇ ਇਸ ਯੁੱਧ ਨੂੰ, ਅਤੇ ਮੇਰਾ ਬੱਚਾ ਇਹਨਾਂ ਨਾਲ ਲੜ ਰਿਹਾ, ਵਾਹਿਗੁਰੂ ਵਾਹਿਗੁਰੂ, 3 ਘੰਟੇ ਜਦੋਂ ਚੌਂਕੜਾ ਲਾ ਕੇ ਆਪਾਂ ਯੁੱਧ ਕੀਤਾ, ਫਿਰ ਨੀਂਹ ਲੰਘ ਬਤਾ ਰਹੇ ਹੋਊਗੇ ਕਿ ਮਹਾਰਾਜ ਨੇ ਸ਼ਬਦਾਂ ਨੀਜਾ ਗੱਡਾ ਆ ਗਏ, ਗੁਰ ਸ਼ਬਦੀ ਨੀਜਾ ਗੱਡਿਆ, 5 ਦੁੱਧ ਬਖੰਡਿਓ ਗੁਰ ਸ਼ਬਦੀ ਨੀਜਾ ਗੱਡਿਓ। ਜਦੋਂ ਗੁਰੂ ਨੇ ਸ਼ਬਦਾਂ ਨੀਡਾ ਨਾ ਸ਼ਬਦਾਂ ਨੀਜਾ ਗੱਡ ਦਿੱਤਾ, 5 ਦੂਤ ਬਖੰਡੇ ਜਾਣੇ ਨੇ। ਇਹਨਾਂ ਨੂੰ ਯੁੱਧ ਕਰਨਾ ਆਪਾਂ, ਇਹ ਨਹੀਂ ਆਪਾਂ ਕਿ ਸਾਡਾ ਕਿਸੇ ਨਾਲ ਲੜਾਈ ਕਿਸੇ ਨਾਲ ਨਹੀਂ, ਸਾਡੀ ਆਪਣੇ ਅੰਦਰ ਨਾਲ ਹੀ ਲੜਾਈ ਹੈ, ਮਨ ਜੀਤ ਹੀ ਲੱਗ ਜਾਈ, ਇਹਨਾਂ ਨਾਲ ਹੀ ਜੁੜ ਸਕਦਾ ਯੁੱਧ, ਇਹ ਸਾਡੀ ਬਿਰਤੀ ਲੱਗਣ ਨਹੀਂ ਦਿੰਦੇ। ਅਸੀਂ ਸ਼ਬਦ ਦੁਆਰਾ ਸ਼ਬਦ ਦਾ ਅਭਿਆਸ ਕਰਕੇ ਸਤਿਗੁਰਾਂ ਨਾਲ ਸ਼ੋਤੀ ਆਪਣੀ ਲਾਉਣੀ, ਇਹੀ ਤਾਂ ਯੁੱਧ ਇਹੀ ਪੜਦਾ ਆ, ਕਿਮ ਸਚਿਆਰਾ ਹੋਈ ਕਿਮ ਖੂੜੇ ਟੁੱਟੇ ਪਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ, ਹੈ ਨਾ। ਸਤ ਸੰਗਤ ਜੀ ਆਓ, ਗੁਰਦੁਆਰਾ ਪੀਰ ਬਾਲਾ ਸਾਹਿਬ ਦੇ ਲੰਗਰ ਹਾਲ ਦੇ ਦਰਸ਼ਨ ਕਰੋ, ਜਿੱਥੇ ਸੰਗਤਾਂ ਪੰਗਤ ਵਿੱਚ ਬੈਠ ਕਰਕੇ ਤੁਹਾਡਾ ਲੰਗਰ ਛਕਦੀਆਂ ਨੇ। ਬਹੁਤ ਸੁੰਦਰ ਅਤੇ ਵੱਡਾ ਲੰਗਰ ਸਥਾਨ ਹੈ ਜਿੱਥੇ ਗੁਰੂ ਦੇ ਸਿੰਘ ਸੰਗਤਾਂ ਦੀਆਂ ਸੇਵਾ ਕਰਦੇ ਨੇ। ਗੁਰੂ ਸਾਹਿਬਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਭੈਣਾਂ ਲੰਗਰ ਤਿਆਰ ਕਰ ਰਹੀਆਂ ਨੇ, ਨਾਲ ਸ਼ਬਦ ਅਭਿਆਸ ਕਰ ਰਹੀਆਂ ਨੇ, ਨਾਲ ਨਾਲ ਲੰਗਰ ਤਿਆਰ ਕਰ ਰਹੀਆਂ ਨੇ। ਖਾਲਸਾ ਵਾਹਿਗੁਰੂ।